Bismillahirrahmanirrahim. Assalamu alaikum pyare dosto. Ajj assi tuhanu ik nave formule de bare te dassne ha. Desi ja jugad te bahut hi mazedar 2 saal assi eh cheez nu istemal kita aur inna ka maza aaya ke pure AC wala maza aaya. Aur pyare dosto main tuhanu bana ke dassna ke ghar de vich tusi koi dukaan hai choti kamra hai te ohde vich tusi rakh ke ਤੇ ਪੂਰੇ ਕਮਰੇ ਨੂੰ ਠੰਡਿਆ ਕਰੇਗਾ ਇਹ ਔਰ ਅਗਰ ਕੋਈ ਚਾਰ ਜੀ ਉੱਥੇ ਆਰਾਮ ਕਰ ਰਹੇ ਨੇ ਉਹ ਸਕੂਨ ਚ ਹੋਣਗੇ ਆਰਾਮ ਕਰਨਗੇ ਔਰ ਬਿਹਤਰੀਨ ਇਹ ਨੁਸਖਾ ਜੀ ਮੈਂ ਅਰਸ਼ਦ ਵਫਾਈ ਤੁਹਾਡੀ ਖਿਦਮਤ ਚ ਹਾਜ਼ਰ ਦੱਸਣਾ ਭੁੱਲ ਗਿਆ ਹਾਂ ਮੇਰੇ ਨਾਲ ਆਮਨਾ ਅਰਸ਼ਦ ਪੱਖੀ ਝੋਲਣਗੇ ਮੈਨੂੰ ਤੇ ਮੈਂ ਜਿਹੜਾ ਨਾ ਇਹ ਤੁਹਾਨੂੰ ਬਣਾ ਕੇ ਦੱਸਣਾ ਨਾਲ ਨਾਲ ਹੀ ਤੁਹਾਨੂੰ ਦੱਸੀ ਜਾਣਾ ਕਿ ਇਹਦੇ ਕੀ ਫਾਇਦੇ ਨੇ ਕੀ ਹਿਸਾਬ ਕਿਤਾਬ ਹੈ ਕਿਵੇਂ ਬਣਨਾ ਤੇ ਪਿਆਰੇ ਦੋਸਤੋ ਪੂਰੀ ਵੀਡੀਓ ਦੇਖੀਏ ਤੇ ਤਾਂ ਸਮਝ ਆਉਂਦੀ ਹੈ ਜੇ ਰਾਜ ਛੱਡ ਛੜੀਏ ਤੇ ਕੋਈ ਫਾਇਦਾ ਨਹੀਂ ਹੁੰਦਾ ਔਰ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਕਿੱਡੀ ਕੁ ਚੰਗੀ ਚੀਜ਼ ਹੈ ਔਰ ਬਹੁਤ ਕੰਮ ਦੀ ਚੀਜ਼ ਹੈ ਤੇ ਬਹੁਤ ਸਸਤਾ ਬਣ ਜਾਂਦਾ ਹੈ ਇਹ ਮੁਫਤ ਦਾ ਏਸੀ ਹੈ ਸਮਝੋ ਮੁਫਤ ਦਾ ਏਸੀ ਸਸਤਾ ਫ੍ਰੀ ਏਸੀ ਕਿਉਂ ਜੀ 2 ਸਾਲ ਚਲਾਇਆ ਨਾ ਕਿ ਮਜ਼ਾ ਆਇਆ ਕਿ ਨਹੀਂ ਮਾਨਦਾਰੀ ਨਾਲ ਦੱਸਣਾ ਬਿਹਤਰੀਨ ਨਹੀਂ ਬਹੁਤ ਹੀ ਮਜ਼ਾ ਹਾਂਜੀ ਔਰ ਫਿਰ ਇੱਕ ਹੋਰ ਮਜ਼ੇ ਦੀ ਗੱਲ ਹੈ ਬਿਜਲੀ ਟੁੱਟ ਵੀ ਜਾਏ ਨਾ ਫਿਰ ਵੀ ਤੁਸੀਂ ਇਹਨੂੰ ਚਲਾਉਣਾ ਠੀਕ ਹੈ ਤੇ ਮੇਰੇ ਪਿਆਰੇ ਦੋਸਤੋ ਬਹੁਤ ਮਜ਼ਾ ਆਏਗਾ ਸਕੂਨ ਹੋਏਗਾ ਛੋਟੇ ਛੋਟੇ ਬੱਚੇ ਨੇ ਘਰ ਦੇ ਵਿੱਚ ਉਹਨਾਂ ਵਾਸਤੇ ਸਾਰਾ ਕੁਝ ਕਰੀਦਾ ਬੱਚਿਆਂ ਵਾਸਤੇ ਤੇ ਜੇ ਬੱਚੇ ਸਕੂਨ ਚ ਹੋਣ ਤੇ ਫਿਰ ਬੰਦਾ ਆਪ ਵੀ ਸਕੂਨ ਚ ਹੁੰਦਾ ਅਗਰ ਬੁੱਢਾ ਮਾਂ ਬਾਪ ਹੈ ਉਹਨਾਂ ਨੂੰ ਵੀ ਲਾ ਕੇ ਦਿਓ ਦੁਆਵਾਂ ਲਵੋ ਠੀਕ ਹੈ ਇਹ ਬਿਹਤਰੀਨ ਚੀਜ਼ ਹੈ ਗਰਮੀ ਅੱਗੋਂ ਦਿਨੋ ਦਿਨ ਵਧਦੀ ਜਾ ਰਹੀ ਹੈ ਤੇ ਪਿਆਰੇ ਦੋਸਤੋ ਹੁਣ ਇਹ ਪੂਰੀ ਵੀਡੀਓ ਵੇਖ ਕੇ ਤੇ ਹੁਣ ਹੀ ਬਣਾਉਣਾ ਸ਼ੁਰੂ ਕਰ ਦਿਓ ਤੇ ਅੱਜ ਤੁਹਾਨੂੰ ਦੱਸਣ ਲੱਗੇ ਕਿ ਕਿਵੇਂ ਬਣਾਉਣਾ ਔਰ ਜੇ ਕੋਈ ਤੁਹਾਨੂੰ ਸਮਝ ਨਾ ਆਏ ਕਿਸੇ ਗੱਲ ਦੀ ਤੇ ਉਹ ਕਮੈਂਟ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ ਤੁਸੀਂ ਅਸੀਂ ਇਨਸ਼ਾਅੱਲਾ ਅੱਲਾ ਦੇ ਨਾਲ ਆਪਣੇ ਵੀਰਾਂ ਨੂੰ ਆਪਣੇ ਭਰਾਵਾਂ ਨੂੰ ਜ਼ਰੂਰ ਦੱਸਾਂਗੇ ਇਨਸ਼ਾਅੱਲਾ ਬਹੁਤ ਕਾਮਯਾਬ ਤਰੀਨ ਚੀਜ਼ ਹੈ ਹੁਣ ਅਸੀਂ ਇਹ ਢੱਕਣ ਹੈ ਢੱਕਣ ਦੇ ਵਿੱਚ ਕਰਾਂਗੇ ਪਹਿਲੇ ਸਰਾਹ ਠੀਕ ਹੈ ਔਰ ਸਰਾਹ ਹੀ ਕਰਾਂਗੇ ਤੁਹਾਡੇ ਕੋਲ ਜਿਹੜੀ ਚੀਜ਼ ਮੌਜੂਦ ਹੋਏ ਤੁਸੀਂ ਉਹਦੇ ਨਾਲ ਕਰ ਸਕਦੇ ਹੋ ਪੇਚਕਸ ਗਰਮ ਕਰਕੇ ਉਹਦੇ ਨਾਲ ਵੀ ਕਰ ਸਕਦੇ ਹੋ ਸੂਆ ਗਰਮ ਕਰਕੇ ਔਰ ਡੰਗਰਾਂ ਨੂੰ ਹੱਥ ਪਾਉਣ ਵਾਲੇ ਸੂਏ ਹੁੰਦੇ ਨੇ ਉਹ ਵੀ ਗਰਮ ਕਰਕੇ ਹੋ ਜਾਂਦਾ ਕੋਈ ਵੀ ਚੀਜ਼ ਤੁਸੀਂ ਗਰਮ ਕਰਕੇ ਤੁਸੀਂ ਉਹਦੇ ਨਾਲ ਕਰ ਸਕਦੇ ਹੋ ਕੁਝ ਦੋਸਤ ਆਖਦੇ ਨੇ ਵੀਡੀਓ ਛੋਟੀ ਹੋਣੀ ਚਾਹੀਦੀ ਹੈ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੀਡੀਓ ਛੋਟੀ ਹੋਏ ਛੇਤੀ ਬਣ ਜਾਵੇ ਕਰਨ ਗੱਲ ਇਹ ਆ ਕਿ ਜੇ ਤੇ ਫਿਰ ਪੂਰੀ ਗੱਲ ਸਮਝਾਉਣੀ ਹੋਏ ਤਾਂ ਫਿਰ ਟਾਈਮ ਤੇ ਲੱਗਦਾ ਹੈ ਜੇ ਅੱਧੀ ਦੱਸ ਜੇ ਸਮਝ ਨਹੀਂ ਆਣੀ ਤੇ ਪਤਾ ਨਹੀਂ ਹਾਂ ਉਹਦਾ ਫਾਇਦਾ ਕੀ ਸਾਡੇ ਕੋਲ ਸਿਲੀਕੋਨ ਵਾਲੀ ਗੰਨ ਹੈ ਇਹਦੇ ਨਾਲ ਸਰਾਹ ਨਹੀਂ ਜਿੰਨੀ ਸਾਨੂੰ ਜ਼ਰੂਰਤ ਹੈ ਇਹ ਕਰ ਲਾਂਗੇ ਇਹ ਸਰਾਹ ਹੋ ਗਿਆ ਇਹ ਜੀ ਪੱਖੇ ਦਾ ਪਰ ਰੱਖ ਕੇ ਨਾ ਇਹ ਇਸ ਤਰ੍ਹਾਂ ਤੇ ਇਹ ਤੁਸੀਂ ਵੇਖ ਲੈਣ ਕਿ ਇਹਦੇ ਹਿਸਾਬ ਨਾਲ ਨਿਸ਼ਾਨ ਲਾ ਲੈਣੇ ਅਸੀਂ ਇਹ ਜਮੈਟਰੀ ਰੱਖ ਕੇ ਨਾ ਤੇ ਇਹਦੇ ਹਿਸਾਬ ਤੇ ਨਿਸ਼ਾਨ ਲਾ ਲੈਣੇ ਠੀਕ ਹੈ ਇੰਜ ਯਾਨੀ ਕਿ ਪਰ ਤੂੰ ਘੱਟ ਹੀ ਨਿਸ਼ਾਨ ਲਾਣਾ ਵੱਡਾ ਨਹੀਂ ਲਾਉਣਾ ਇਹ ਵੇਖ ਲਓ ਹੁਣ ਪੂਰੀ ਵੀਡੀਓ ਵੇਖੋਗੇ ਤੁਹਾਨੂੰ ਸਮਝ ਆਉਣੀ ਹੈ ਅੱਲਾ ਖੈਰ ਕਰੇ ਇਸ ਤਰ੍ਹਾਂ ਕਰਕੇ ਨਿਸ਼ਾਨ ਲਾ ਲੈਣੇ ਇਹ ਜੀ ਪ੍ਰਕਾਰ ਦੇ ਨਾਲ ਅਸੀਂ ਨਿਸ਼ਾਨੀ ਲਾ ਲਈ ਆ ਤੁਹਾਡੇ ਸਾਹਮਣੇ ਇਹ ਹੁਣ ਇਸ ਤਰ੍ਹਾਂ ਕੀਲਾਂ ਲਾ ਲੈਣੀ ਹੈ ਅਗਰ ਵੀਡੀਓ ਪਸੰਦ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਾਲ ਜਿਹੜਾ ਬੈਲ ਆਈਕਨ ਦਾ ਬਟਨ ਹੈ ਉਹਨੂੰ ਕਲਿੱਕ ਕਰ ਲਿਓ ਤਾਂ ਕਿ ਸਾਡੀ ਹਰ ਆਉਣ ਵਾਲੀ ਵੀਡੀਓ ਦਾ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚਦਾ ਰਹੇ ਔਰ ਕੰਮ ਦੀਆਂ ਵੀਡੀਓ ਵੇਖਿਆ ਕਰੋ ਅੱਲਾ ਤੁਹਾਡਾ ਭਲਾ ਕਰੇ ਤੇ ਉਹਦੇ 'ਚ ਕੋਈ ਫਾਇਦਾ ਹੁੰਦਾ ਤੇ ਅਸੀਂ ਦੋਸਤੋ ਸਾਰੀਆਂ ਚੀਜ਼ਾਂ ਉਹ ਤੁਹਾਨੂੰ ਵਹਾਨੇ ਹਾਂ ਜਿਹੜਾ ਕਿ ਅਸੀਂ ਖੁਦ ਤਜਰਬਾ ਕੀਤਾ ਹੁੰਦਾ ਇਹ ਜੀ ਹੁਣ ਇੱਥੇ ਇੱਕ ਛੋਟਾ ਜਿਹਾ ਹਾਸ਼ੀਆ ਲਾ ਲੈਣਾ ਇਹਨੂੰ ਜੀ ਅਸੀਂ ਹੁਣ ਕੱਟਣਾ ਜਿਹੜੇ ਹਿਸਾਬ 'ਚ ਹੈ ਇਹ ਜ਼ਰਾ ਦੇਖਣ ਵਾਲੀ ਗੱਲ ਜੀ ਇਹ ਇਸ ਤਰ੍ਹਾਂ ਕਰਕੇ ਨਾ ਅਤੇ ਇਹਦੇ ਨਾਲ ਅਸੀਂ ਇਹਨੂੰ ਕੱਟ ਲੈਣਾ ਇੱਥੋਂ ਅਤੇ ਕੱਟਣਾ ਕਿਵੇਂ ਹੈ ਇਹ ਛੁਰੀ ਨੂੰ ਗਰਮ ਕਰਨਾ ਅਤੇ ਇਹਦੇ ਨਾਲ ਕੱਟਣਾ ਇਹ ਜੀ ਹੁਣ ਗਰਮ ਹੋ ਗਈ ਛੁਰੀ ਇਹਦੇ ਨਾਲ ਇਸ ਤਰ੍ਹਾਂ ਕਰਕੇ ਨਾ ਇਹਨੂੰ ਕੱਟ ਲੈਣਾ ਇਸੇ ਤਰ੍ਹਾਂ ਹੀ ਸਾਰੇ ਕੱਟ ਲਾ ਦੇਣੇ ਜੀ ਇਸੇ ਤਰ੍ਹਾਂ ਹੀ ਇਹਨੂੰ ਇੱਕ ਇੱਕ ਛੱਡ ਦੇਣਾ ਅਤੇ ਇੱਕ ਇੱਕ ਤੋਂ ਇਹਨੂੰ ਕੱਟ ਲੈਣਾ ਜੀ ਅੱਛਾ ਜੀ ਜਿਹੜੇ ਜਿਹੜੇ ਪਰ ਨੂੰ ਇਹ ਲਾ ਲੈਣਾ ਨਾ ਕੱਟ ਉੱਥੋਂ ਉੱਥੇ ਹੀ ਇਹਨੂੰ ਲਾਉਣੀ ਜੀ ਇਹ ਦੇਖੋ ਇਸ ਤਰ੍ਹਾਂ ਇਹਨੂੰ ਕੱਢ ਲੈਣਾ ਬਾਹਰ ਠੀਕ ਹੈ ਐਸੇ ਤਰ੍ਹਾਂ ਸਾਰੇ ਕੱਢ ਲੈਂਦੇ ਹਾਂ ਇਹਨੂੰ ਹੁਣ ਬਾਲਟੀ ਦੇ ਉੱਤੇ ਰੱਖ ਲੈਣਾ ਇਹ ਬਾਲਟੀ 'ਤੇ ਰੱਖ ਲੈਣਾ ਇਹ ਵੇਖ ਲਓ ਕਿ ਇਸ ਤਰ੍ਹਾਂ ਦੇ ਸਾਫ ਕਰਨੇ ਨੇ ਠੀਕ ਹੈ ਇਹ ਹੁਣ ਪੈਪ ਜਿਹੜਾ ਨਾ ਕੱਟ ਲੈਣਾ ਦੋ ਟੋਟੇ ਦੇ ਕਰ ਲੈਣੇ ਨੇ ਯਾਨੀ ਕਿ ਅੱਡੇ ਅੱਡੇ ਕਰ ਲੈਣੇ ਟੋਟੇ ਬਿਸਮਿਲਲਾਹ
ਐਸੇ ਤਰ੍ਹਾਂ ਹੀ ਜਿਹੜਾ ਨਾ ਇੱਕ ਟੋਟਾ ਹੋਰ ਐਡਾ ਕੀ ਕਰਨਾ ਇਹਨੂੰ ਅਸੀਂ ਜੀ ਦੋ ਪੈਪ ਲਾ ਲੈਣੇ ਨੇ ਇੱਕ ਇੱਥੇ ਰੱਖ ਕੇ ਤੇ ਇੱਕ ਇਸ ਸਾਈਡ ਠੀਕ ਹੈ ਇਹ ਵੇਖੋ ਕਿ ਅਸੀਂ ਲਾਉਣ ਲੱਗੇ ਹਾਂ ਚੁੱਲ੍ਹਾ ਗਰਮ ਕਰਨੇ ਆ ਸਾਨੂੰ ਇੱਕ ਚੀਜ਼ ਲੱਭ ਗਈ ਹੈ ਇਹ ਬੋਤਲ ਲੱਭ ਗਈ ਇਹਦੇ ਨਾਲ ਬੜਾ ਸੌਖਾ ਸਰਾਬ ਹੋ ਜਾਣਾ ਥੋੜ੍ਹੀ ਜਿਹੀ ਤੱਤਿਆਂ ਕਰਕੇ ਨਾ ਜੀ ਇਸ ਤਰ੍ਹਾਂ ਦਾ ਹੈ ਇਹਨੂੰ ਫੇਰ ਲੈਣਾ ਪੈਪ ਜਿਹੜਾ ਸਾਡਾ ਬਣ ਜੂਗਾ ਉਹਦੇ ਭਰਾ ਇਸੇ ਤਰ੍ਹਾਂ ਹੀ ਦੂਸਰਾ ਕਰ ਲੈਣਾ ਇਸ ਤਰ੍ਹਾਂ ਜੀ ਲੱਗਣੇ ਨੇ ਇਹ ਜੀ ਹੁਣ ਪੈਪ ਇਸ ਤਰ੍ਹਾਂ ਕਰਕੇ ਸਹੀ ਸਰਾਖ ਹੋਏ ਨੇ ਇਸੇ ਤਰ੍ਹਾਂ ਹੀ ਦੂਸਰਾ ਲਾ ਲਾਂਗੇ ਠੀਕ ਹੋ ਗਿਆ ਮੈਂ ਵੇਖਿਆ ਜੀ ਪੈਪ ਲੱਗ ਗਏ ਨੇ ਇਹਨੂੰ ਹੁਣ ਅਸੀਂ ਥੋੜ੍ਹੀ ਸਿਲੀਕੋਨ ਲਾ ਲਾਂਗੇ ਤਾਂ ਕਿ ਇਹ ਮੋਟਰ ਇਹਦੇ ਨਾਲ ਸਹੀ ਜੁਆਇੰਟ ਹੋ ਜਾਵੇ ਇਹ ਕਰਨਾ ਚਾਹੀਦਾ ਜੀ ਇਹ ਅਸੀਂ ਲਿਆ ਉਹਨੂੰ ਘਰ ਇੰਝ ਕਰਕੇ ਉਹਨੂੰ ਵਿੱਚ ਬਿਠਾ ਲੈਣਾ ਬਾਕੀ ਠੀਕ ਹੈ ਹੁਣ ਇਹਦੇ ਦੁਆਲੇ ਨਾ ਸਿਲੀਕੋਨ ਭਰ ਦਿੰਦੇ ਮੋਟਰ ਮੋਟਰ ਜੋੜ ਲਈ ਕਿਉਂਕਿ ਫਿਰ ਪੱਕੀ ਹੋ ਜਾਏਗੀ ਬਿਸਮਿਲ੍ਲਾ ਜੀ ਇਹ ਦੇਖੋ ਡੱਬੀ ਲਾਉਂਦੇ ਹਾਂ ਇਹਦੇ ਉੱਤੇ ਇਹ ਸਾਨੂੰ ਲੱਭ ਗਈ ਹੈ ਜੇ ਨਾ ਵੀ ਲਾਓ ਤਾਂ ਫਿਰ ਵੀ ਕੰਮ ਚੱਲ ਜਾਂਦਾ ਇੱਥੇ ਤਾਰਾਂ ਲਾ ਕੇ ਲੇਕਿਨ ਅਸੀਂ ਇਹਦੇ ਉੱਤੇ ਅੱਗੇ ਡੱਬੀ ਲਾ ਸਕਦੇ ਹਾਂ ਹੋਰ ਮੋਟਰ ਫਾਜ਼ਲ 'ਚ ਰਹੇਗੀ ਇਹ ਇਸ ਤਰ੍ਹਾਂ ਕਰਨੇ ਇਸ ਤਰ੍ਹਾਂ ਕਰ ਲਾਂਗੇ ਠੀਕ ਹੈ ਇੱਥੇ ਸਾਡਾ ਵਿਆਹ ਲੱਗ ਕੱਢਣ ਵਾਸਤੇ ਵੀ ਕਰ ਲੈਂਦੇ ਮੋਟਰ ਦੇ ਉੱਤੇ ਲਾਸ਼ ਲਈ ਹੈ ਬੰਦ ਕਰ ਛੱਡੀ ਮੋਟਰ ਠੀਕ ਹੈ ਹੁਣ ਅਸੀਂ ਲਾਉਂਦੇ ਹਾਂ ਇਹਨੂੰ ਭਾਗ ਇਹ ਜੀ ਹੁਣ ਇਹਨੂੰ ਇੱਥੇ ਲਾ ਲਾਂ ਪੱਖਾ ਜੀ ਜੁੜ ਗਿਆ ਜਰਾ ਥੋੜੀ ਸੱਟ ਲਾ ਕੇ ਜੋੜਿਆ ਜੀ ਥੋੜਾ ਪੱਕਾ ਹੋ ਜੀ ਠੀਕ ਹੈ ਇਹਨੂੰ ਹੁਣ ਜੇ ਅਸੀਂ ਇਸ ਤਰ੍ਹਾਂ ਬੰਦ ਕਰ ਦੇਣਾ ਬਰਫ ਵਿੱਚ ਪਾਣੀ ਹੈ ਜੀ ਉਹ ਅਸੀਂ ਠਹਿਰੋਗੇ ਤੁਹਾਨੂੰ ਦੱਸਣਾ ਉਹ ਕਨੈਕਸ਼ਨ ਵੀ ਕਰ ਦਿੰਦੇ ਇਹ ਜੀ ਹੁਣ ਲਾ ਲਿਆ ਤਾਰਾਂ ਬਿਸਮਿਲ੍ਲਾ ਰਹਿਮਾਨ ਜੀ ਅਤੇ ਫਿਰ ਤੁਹਾਨੂੰ ਅੰਦਰ ਜਾ ਕੇ ਅਤੇ ਫਿਰ ਚਲਾ ਕੇ ਦੱਸਣੀ ਆ ਇਹ ਦੋਸਤੋ ਵੇਖਿਆ ਨਾ ਤੁਸੀਂ ਇਹ ਬਾਲਟੀ ਹੈ ਇਹ ਇਹਦੇ ਪੱਖੇ ਦੇ ਪਾਰ ਦੇ ਇਹ ਪੱਖਾ ਸਾਡਾ ਫਿੱਟ ਹੋਇਆ ਔਰ ਇਹ ਜਨਾਬ ਬਿਜਲੀ ਤੇ ਵੀ ਚੱਲ ਜਾਂਦਾ ਜੀ ਤੇ ਬੈਟਰੀ ਤੇ ਵੀ ਚੱਲ ਜਾਂਦਾ ਜੀ ਇਹ ਜੀ ਹੁਣ ਅਸੀਂ ਬਰਫ਼ ਪਾ ਦਿੰਦੇ ਇਹਦੇ ਵਿੱਚ ਇਹ ਬਿਜਲੀ ਤੇ ਵੀ ਚੱਲ ਸਕਦਾ ਤੇ ਬੈਟਰੀ ਤੇ ਵੀ ਚੱਲ ਸਕਦਾ ਦੋਸਤੋ ਅਸੀਂ ਜੀ ਤਰੇ ਕੋਲੇ ਬਰਫ਼ ਪਾਈ ਹੈ ਇੱਕ ਗਲਾਸ ਇਹ ਹੁਣ ਅਸੀਂ ਇਹਦਾ ਲਾਉਣਾ ਢੱਕਣ ਜਿਹੜੀ ਕਿ ਪੱਖਾ ਉੱਤੇ ਫਿੱਟ ਜੇ ਇਹ ਹੋ ਗਿਆ ਪੱਖਾ ਫਿੱਟ ਬਾਲਟੀ ਤੁਹਾਨੂੰ ਪਤਾ ਬੰਦ ਹੋ ਜਾਂਦੀ ਬਿਹਤਰੀਨ ਪ੍ਰੈਸ ਹੋ ਜਾਂਦੀ ਹੈ ਇਹ ਜੀ ਸਾਡੇ ਕੋਲ ਹੈ ਚਾਰਜਰ ਇਹ ਤੁਹਾਨੂੰ ਆਮ ਦੁਕਾਨਾਂ ਤੋਂ ਮਿਲ ਸਕਦਾ ਹੈ ਮੋਬਾਈਲਾਂ ਵਾਲੇ ਕੋਲੋਂ ਜਾਂ ਇਲੈਕਟ੍ਰੀਸ਼ਨ ਕੋਲੋਂ ਇਹ ਚਾਰਜਰ ਅਕਸਰ ਮਿਲ ਜਾਂਦੇ ਨੇ 12 ਵੋਲਟ ਦਾ ਤੁਸੀਂ ਚਾਰਜਰ ਲੈਣਾ ਇਹਨੂੰ ਡਾਕਟਰ ਵੀ ਆ ਜਾਂਦੇ ਡਾਕਟਰ ਨੇ ਇਹਨੂੰ 12 ਵੋਲਟ ਦਾ ਜਾਂ ਚਾਰਜਰ ਕਹਿ ਲਓ ਠੀਕ ਹੈ ਇਹ ਲੈ ਕੇ ਤੇ ਫਿਰ ਤੁਸੀਂ ਇਹਨੂੰ ਜਨਾਬ ਇਹਦੇ ਵਿੱਚ ਲਾ ਲੈਣਾ ਇਹਨੂੰ ਲਾ ਲੈਣਾ ਤੇ ਇਹਨੂੰ ਚਲਾ ਲੈਣਾ ਠੀਕ ਹੈ ਇਹ ਜੇ ਤਾਰਾਂ ਜੇ ਕੁੱਟ ਕੇ ਲਾ ਲੈਣੀ ਤਾਂ 12 ਵੋਲਟ ਕਰੰਟ ਹੈ ਤੁਸੀਂ ਬੈਟਰੀ ਦੇ ਵੀ ਚਲਾ ਸਕਦੇ ਹੋ ਤੇ ਇਹ ਦੇਖੋ ਮੈਂ ਹੱਥ 'ਚ ਫੜਿਆ ਤਾਂ ਕੋਈ ਸ਼ਾਰਟ ਪੈਣ ਦਾ ਡਰ ਨਹੀਂ ਕੋਈ ਗੱਲ ਨਹੀਂ ਬਾਤ ਹੈ ਜੀ ਤਾਰ ਥੋੜ੍ਹੀ ਲੰਮੀ ਪਾ ਲਓ ਇਹ ਠੀਕ ਹੈ ਬਿਹਤਰੀਨ ਵਾਹ ਇਸ ਗੱਲ ਖਾਣੇ ਆ ਇਹ ਸਾਡੀ ਅੱਜ ਉਮੀਦ ਹੈ ਕਿ ਮੇਰੇ ਪਿਆਰੇ ਦੋਸਤਾਂ ਨੂੰ ਪਸੰਦ ਆਈ ਹੋਏਗੀ ਅਗਰ ਬਿਲਕੁਲ ਪਸੰਦ ਆਈ